ਦੋਸਤ ਕਾਫੀ ਦੋਸਤਾਂ ਨੂੰ ਟਾਈਮ ਹੈ ਵੀ ਜਦੋਂ ਮੁੱਛ ਬਣਾ ਲੈਂਦੇ ਆਪਾਂ ਵੀ ਪਾਣੀ ਨਹੀਂ ਲਾਉਣਾ ਜੀ, ਇਦਾਂ ਜੀ ਵੈਦਾਂ ਜੀ, ਮਤਲਬ ਕਾਫੀ ਕੁਝ ਕਹਿੰਦੇ ਨੇ। ਸੋ ਆ ਦੇਖੋ ਮੈਂ ਵੀਰੇ ਦੇ ਮੁੱਛਾਂ ਨੂੰ ਪਾਣੀ ਵੀ ਲਾ ਰਿਹਾ ਤੇ ਮੁੱਛਾਂ ਦੀ ਸੈਟਿੰਗ ਵੀ ਕਰ ਰਿਹਾ ਤੇ ਮੁੱਛਾਂ ਪਹਿਲੇ ਦੇ ਇਸ ਤੋਂ ਪਹਿਲਾਂ ਬੰਨ ਚੁੱਕੇ ਆ। ਸੋ ਕਈ ਤਰੀਕਿਆਂ ਨਾਲ ਪਹਿਲਾਂ ਮਲਤਾਨੀ ਮਿੱਟੀ ਨਾਲ ਬੰਨ੍ਹਦੇ 2008 ਤੋਂ, ਉਸ ਤੋਂ ਬਾਅਦ ਆਪਣਾ ਪੇਸਟ ਤਿਆਰ ਕਰ ਲਿਆ। ਸੋ ਅੱਜ ਡਿਫਰੈਂਟ ਤਰੀਕਿਆਂ ਨਾਲ ਮੁੱਛਾਂ ਜਿੱਦਾਂ ਵੀ ਮੁੱਛ ਦੀ ਰਿਕੁਆਇਰਮੈਂਟ ਹੁੰਦੀ ਆਪਾਂ ਉਦਾਂ ਬਣਾਉਂਦੇ। ਸੋ ਮੈਂ ਨਾ ਮੁੱਛਾਂ ਤੇ ਪਾਣੀ ਲਾ ਰਿਹਾ ਤੇ ਮੁੱਛਾਂ ਤੇ ਪਾਣੀ ਲਾਉਣ ਨਾਲ ਤੁਸੀਂ ਦੇਖੋ ਵੀ ਮੁੱਛਾਂ ਦੇ ਪਰਿਵਰਤਨ ਕੀ ਹੁੰਦਾ, ਜਾਂ ਖਰਾਬ ਹੁੰਦੇ ਨੇ ਜਾਂ ਸਹੀ। ਸੋ ਠੀਕ ਹੈ, ਆ ਦੇਖੋ ਇਹ ਵੀਰੇ ਨੇ ਪਹਿਲਾਂ ਲਵਾ ਲਈ ਸੀ ਮੁਲਤਾਨੀ ਮਿੱਟੀ, ਹੈ ਨਾ ਵੀਰੇ? ਓਹੋ ਰਿਬੌਂਡਿੰਗ ਕਰੀਮ। ਦੇਖੋ ਜੀ ਦੋਸਤੋ, ਰਿਬੌਂਡਿੰਗ ਮੁੱਛਾਂ ਤੇ ਕਰੀਮ ਨਾ ਲਵਾਇਆ ਕਰੋ, ਉਹ ਵਾਲਾਂ ਇਹਨਾਂ ਵਾਸਤੇ ਹੁੰਦੀ ਹੈ ਤੇ ਮੁੱਛਾਂ ਨੂੰ ਰਾਉਂਡ ਨਹੀਂ ਕਰ ਸਕਦੀ, ਮੁੱਛਾਂ ਨੂੰ ਖਰਾਬ ਕਰ ਦਿੰਦੀ ਹੈ। ਮੁੱਛਾਂ ਦੀ ਜਿਹੜੀ ਡੈਂਸਿਟੀ ਹੈ ਉਹ ਬਹੁਤ ਡੈਮੇਜ ਹੋ ਜਾਂਦੀ ਹੈ, ਮੁੱਛਾਂ ਦੇ ਵਾਲ ਨਿਕਲ ਲੱਗ ਜਾਂਦੇ। ਇਸ ਚੀਜ਼ ਦਾ ਧਿਆਨ ਰੱਖੋ ਤੁਸੀਂ। ਸੋ ਉਮੀਦ ਕਰਦਾ ਤੁਸੀਂ ਇਸ ਵੀਡੀਓ ਦਾ ਧਿਆਨ ਮਤਲਬ ਹਟਾਇਓ ਨਾ, ਕਿਉਂਕਿ ਮੈਂ ਤਾਂ ਲਾਸਟ ਮੁੱਛਾਂ ਦਾ ਜਿਹੜਾ ਸੈਟਿੰਗ ਕਰਕੇ ਵੀ ਤੁਹਾਨੂੰ ਦਿਖਾਉਂਗਾ। ਤੁਹਾਨੂੰ ਸ਼ੇਪ ਦੇ ਚੁੱਕੇ ਹਾਂ, ਸਿਰਫ ਥੋੜਾ ਡਰਾਇਲ ਲਾਇਆ ਤੇ ਮੈਂ ਲੈਟਰ ਲਾ ਰਿਹਾ। ਕੋਈ ਵਾਲ ਵੱਧ ਘੱਟ ਹੁੰਦਾ ਹੈ ਉਹਨੂੰ ਸੈੱਟ ਕਰਨ ਵਾਸਤੇ ਤੇ ਮੁੱਛਾਂ ਸਾਈਡਾਂ ਤੋਂ ਜੁੜੀਆਂ ਰਹਿੰਦੀਆਂ ਨੇ ਜਦੋਂ ਆਪਾਂ ਪੱਟ ਦਿੰਦੇ। ਕਿਉਂ ਵੀਰੇ, ਕਿਵੇਂ ਲੱਗ ਰਿਹਾ ਦੱਸੋ? ਓਕੇ ਵੀਰ, ਬਹੁਤ ਲੱਗ ਰਹੀ ਹੈ ਵੀਰੇ। ਕਮੀਆਂ ਬਾਈ ਦੱਸ ਦੇ ਨਾ ਵੀਰੇ ਕੋਈ। ਤੇ ਬਸ ਠੀਕ ਆ ਦੋਸਤੋ, ਵੀਡੀਓ ਵਧੀਆ ਲੱਗੀ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਉਹਨਾਂ ਦੋਸਤਾਂ ਨੂੰ ਇਹ ਉਹਨਾਂ ਦੇ ਸਵਾਲਾਂ ਦੇ ਜਵਾਬ ਨੇ ਜਿਹੜੇ ਕਹਿੰਦੇ ਹੁੰਦੇ ਨੇ ਮੁੱਛਾਂ ਪਾਣੀ ਲਾ ਕੇ ਖਰਾਬ ਹੋ ਜਾਂਦੇ ਨੇ। ਕੋਈ ਪ੍ਰੋਬਲਮ ਨਹੀਂ, ਸਾਡੇ ਕੋਲੇ ਹੁਣੀ ਕਰਾ ਕੇ ਲੈ ਕੇ ਜਾਓ, ਹੁਣੀ ਆਪਾਂ ਮੁੱਛਾਂ ਨੂੰ ਨਵਾ ਦਾਂਗੇ। ਠੀਕ ਹੈ ਜੀ, ਮਿਲਦੇ ਅਗਲੀ ਵੀਡੀਓ। ਠੀਕ ਹੈ।